अस्सलाम वालेकुम फ्रेंड्स, मैं हूँ अजी नईम और आप देख रहे हैं आपका अपना यूट्यूब चैनल हॉटलेटर 315। जी प्यारे दोस्तों, जिसका आपको इंतज़ार था शिद्दत से, वो घड़ियाँ आ गई हैं जी। बहुत सारे दोस्त साथियों की फरमाइश थी कि जी आप कॉलर कौन सा लगाते हैं और बैन कौन सा लगाते हैं, तो मैंने आपसे वादा किया था कि इंशाल्लाह मैं आपको वो चीज़ें भी ऑनलाइन ज़रूर प्रोवाइड करूँगा और ये भी बताऊंगा कि मैं कौन सी इस्तेमाल करता हूं और कैसे इस्तेमाल करता हूं और उसमें क्या खूबियां होती हैं। हर एक चीज़ में एक अपनी क्वालिटी है। ये देखें जी, ये मैं बैन इस्तेमाल करता हूं, ठीक है जी, और ये वाली क्वालिटी आपको तकरीबन कह लें कि पाकिस्तान में अगर कहें तो मिलती ज़रूर है, लेकिन बहुत कम वो लोग जानते हैं कि जो अच्छा काम करने वाले हैं। ये बैन की शेप भी देख सकते हैं आप, ये वाले बैन की शेप आप देख सकते हैं, कमाल की शेप है इसकी, तो ये आप देख सकते हैं। ये ब्रांड है जी उनका, ये आप उनका ब्रांड देख सकते हैं। ये वाली चीज़ें मैं इस्तेमाल करता हूं और ये ऑनलाइन आपको आपकी दहलीज तक पहुंचेंगी। जैसे कि पहले मैं जितना भी काम करता हूँ तो आपको वो ऑनलाइन चीज़ें मिलती हैं और ये भी आपको आपकी शॉप पर ही ऑनलाइन मिलेगी। एक ब्रांड उनका ये है, ये देखें जी, ये बड़ी कमाल की बुकरम होती है और बड़ी ही कमाल की बुकरम है। ये मैं सारे आपको चेक करवा रहा हूँ कि जो ब्रांड मैं इस्तेमाल करता हूँ। फिर मैं आपको ये भी बताऊँगा कि इन ब्रांड में क्या खसूसियत है, मैं ये क्यों इस्तेमाल करता हूँ। एक उनका ये भी है जी, तो ये आप देख सकते हैं जी, ये बहुत अच्छी क्वालिटी के हैं और ये कोई एक दो थान कटवाने वाले नहीं है, ये पाकिस्तान की सबसे बड़ी वाली पार्टी है जी। ये देखें जी, ये वो बुकरम है कि जो आपने कभी नहीं इस्तेमाल किए, तो ये उनके बैन है जी। बहुत सारी क्वालिटियों में बैन है, लेकिन मैंने जो मैं इस्तेमाल करता हूँ मैंने वो आपको दिखाए हैं। ये देखें, बड़ी हाई क्वालिटी का और बेहतरीन शेप का बैन है ये। तो ये चीज़ें जो होती हैं ना, ये आपको ढूंढने से मिलती हैं, क्योंकि एक ब्रांड होता है ना, जो ब्रांड होता है, ब्रांड को आपने ढूंढना होता है। तो ये देख सकते हैं जी आप, इस ब्रांड को भी देख सकते हैं। फिर मैं ये वाला, इसकी भी शेप बड़ी कमाल की है जी, ये भी आप देख सकते हैं। और इनमें क्या, क्यों मैं इस्तेमाल करता हूँ, मैं इनको इस्तेमाल क्यों करता हूँ, वो चीज़ें बताने वाली होती हैं। ये मैंने सूट पहना हुआ है, यही कॉलर मेरा लगा हुआ है, यही कॉलर लगा हुआ है, आप देख सकते हैं कि ये कॉलर मेरा वो ही लगा हुआ है, ठीक है। ये चीज़ जो होती है ना, ये बैन होता है, ये अगर जितना मज़बूत होगा, जितना ये टाइट होगा, तो आपका ये वाला ऊपर वाला पल्ला जो है ना, कभी भी नहीं जाएगा। वो सियाने कहते ने कि अगर मकान असी बनाने हैं तो नीह मज़बूत हो ना, तो उद्दे बिल्डिंग खड़िया कर लो, मकान नहीं डोल दे, मकान नहीं गिरते, क्योंकि उन्होंने नीह मजबूत होंदिया है। इस वास्ते आ जरा बैन है ना जी, बैन जरा असं लगाने कालर का। अज तक जिन्हें तुम दोस्त साथी मेरे हो, तो मेरा ख्याल है कि जो चीज़ मैं तेन अज दिखा लगा वा ना, कि मैं इस्तेमाल कर रहा कि ये अच्छी क्वालिटी का, कि तुम ऑनलाइन मंगवाओ मेरे को, और मैं तेरी दहलीज तक, हर टेलर की दहलीज तक ये पहुँचना चाहिए। हर टेलर मास्टर ये पता होना चाहिए कि यार सस्तियाँ चीज़ा भी अच्छी होंदिया, खाली कोई महंगी चीज़ लैन नाल अच्छी नहीं होंगी, सस्ती चीज़ लैन भी अच्छी होंगी है। कई कहें जी सुपर मदीना का कटवाया तो शिलिंग भी होंगे ने,
ਲੇਕਿਨ ਉਹਨਾਂ 'ਚ ਵੀ ਐਸੀ ਚੀਜ਼ ਨਹੀਂ ਤੁਹਾਨੂੰ ਮਿਲੇਗੀ ਜਿਹੜੀ ਮੈਂ ਤੁਹਾਨੂੰ ਅੱਜ ਦਿਖਾਉਣ ਲੱਗਾ। ਅੱਜ ਮੈਂ ਉਹ ਚੀਜ਼ਾਂ ਤੋਂ ਪਰਦਾ ਉਠਾਉਣ ਲੱਗਾ ਵਾਂ ਕਿ ਜਿਹੜਾ ਮੈਂ ਤੁਹਾਨੂੰ ਪਹਿਲੇ ਨਹੀਂ ਸੀ ਇਹ ਦੱਸਿਆ, ਕਿਉਂਕਿ ਮੈਂ ਕੰਮ ਨਹੀਂ ਸਾਂ ਕਰ ਰਿਹਾ, ਠੀਕ ਹੈ ਨਾ। ਮੇਰੇ ਕੋਲ ਵਾਫਰ ਮਕਦਾਰ ਦੇ ਵਿੱਚ ਮੈਂ ਇਹ ਮਾਲ ਮੰਗਵਾਇਆ, ਕਿਉਂਕਿ ਮੈਂ ਬਹੁਤ ਸਾਰੀ ਡਿਮਾਂਡ ਸੀ। ਜਿਸ ਤਰ੍ਹਾਂ ਮੇਰੇ ਪੈਟਰਨ ਲੋਕ ਪਸੰਦ ਕਰ ਰਹੇ ਨੇ, ਪੂਰੀ ਦੁਨੀਆ 'ਚ ਜਾਣ ਡਏ ਨੇ, ਅਤੇ ਲੋਕ ਕਹਿੰਦੇ ਸਨ ਜੀ ਕਿ ਸਾਨੂੰ ਕਾਲਰ ਬੈਨ ਵੀ ਦਿਓ, ਸਾਨੂੰ ਖਰਚਾ ਵੀ ਦਿਓ ਉਹਦਾ ਕੱਟਿਆ ਹੋਇਆ, ਸਾਨੂੰ ਰੂਲ ਪੱਟੀ ਵੀ ਦਿਓ। ਅਤੇ ਮੈਂ ਉਹ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਦਾ, ਤੁਹਾਨੂੰ ਪਤਾ ਕਿ ਜਿਹੜੀਆਂ ਗਰੰਟੀ ਵਾਲੀਆਂ ਹੁੰਦੀਆਂ। ਹੁਣ ਦੇਖੋ ਜੀ ਦੋਸਤੋ, ਆਹ ਦੇਖੋ, ਆਹ ਮੈਂ ਬੈਨ ਖੋਲ੍ਹਣ ਲੱਗਾ ਵਾਂ, ਠੀਕ ਹੈ। ਮੈਂ ਬੈਨ ਕੱਢਣ ਲੱਗਾ, ਆਹ ਬੈਨ ਮੈਂ ਕੱਢੇ ਨੇ, ਠੀਕ ਹੈ। ਆਹ ਮੈਂ ਸਿੰਗਲ ਪੱਲਾ ਫੜਿਆ ਬੈਨ ਦਾ, ਸਿੰਗਲ ਪੱਲਾ ਵੇਖੋ, ਸਿੰਗਲ ਹੀ ਹੈ ਪੱਲਾ, ਇਹਨੂੰ ਮੈਂ ਕੱਢ ਲਿਆ, ਆਹ ਸਿੰਗਲ ਪੱਲਾ ਮੈਂ ਕੱਢ ਲਿਆ। ਹੁਣ ਇਹ ਚੀਜ਼ ਤੁਹਾਨੂੰ ਦੱਸਣ ਦਾ ਮਕਸਦ ਮੇਰਾ ਇਹ ਹੋਵੇ ਕਿ ਹਾਈ ਕੁਆਲਿਟੀ ਕੀ ਹੁੰਦੀ ਹੈ, ਬ੍ਰਾਂਡ ਕੀ ਹੁੰਦਾ, ਹਾਈ ਕੁਆਲਿਟੀ ਕੀ ਹੁੰਦੀ ਹੈ ਔਰ ਬ੍ਰਾਂਡ ਕੀ ਹੁੰਦਾ। ਬ੍ਰਾਂਡ ਉਸ ਚੀਜ਼ ਦਾ ਨਾਮ ਹੁੰਦਾ ਕਿ ਜਿਹੜੀ ਚੀਜ਼ ਤੁਹਾਨੂੰ ਜਦੋਂ ਤੁਸੀਂ ਅਗਰ ਨਵਾਂ ਸੂਟ ਬਣਾਉਂਦੇ ਹੋ ਅਤੇ ਜਿਹੜਾ ਬੈਨ ਤੁਸੀਂ ਉਸ ਵਕਤ ਲਗਾਉਂਦੇ ਹੋ ਨਾ, ਉਹ ਜਿੰਨੀ ਦੇਰ ਤੱਕ ਉਸ ਸੂਟ ਦੀ ਉਮਰ ਹੋਵੇ, ਬੈਨ ਆਪਣਾ ਆਪ ਬਰਕਰਾਰ ਰੱਖੇ। ਆਹ ਦੇਖੋ ਕਿੰਨੇ ਪੱਲੇ ਨੇ, ਆਹ 3 ਪੱਲੇ ਨੇ। ਤੁਸੀਂ ਮੇਰਾ ਖਿਆਲ ਹੈ ਕਿ 3 ਪੱਲਿਆਂ ਵਾਲਾ ਬੈਨ ਮਾਰਕੀਟ 'ਚੋਂ ਨਹੀਂ ਲਿਆ ਹੋਏਗਾ, ਆਹ 3 ਪੱਲੇ ਨੇ, ਆਹ 3 ਪੱਲਿਆਂ ਦੇ ਨਾਲ ਪਿੰਨ ਲੱਗੀ ਹੋਈ ਹੈ, ਕਿਉਂਕਿ ਇਹ ਬੈਨ ਬ੍ਰਾਂਡ ਦੇ ਨੇ, ਇੱਕ ਬ੍ਰਾਂਡ ਇਹਨਾਂ ਦਾ। ਕੋਈ ਬੈਨ ਕੱਢ ਲਵੋ, ਆਹ ਵੇਖੋ 3 ਪੱਲੇ ਨੇ, ਤੁਸੀਂ ਉਹਨਾਂ ਕੋਲ 3 ਪੱਲੇ ਵਾਲਾ ਸਾਡੇ ਕੋਲੋਂ ਬੈਨ ਮੰਗਵਾਓ। ਬਿਹਤਰੀਨ ਕੁਆਲਿਟੀ ਦੇ ਬੈਨ ਨੇ ਔਰ ਬਿਹਤਰੀਨ ਸ਼ੇਪ ਇਹਨਾਂ ਦੀ, ਇਹ ਦੇਖ ਸਕਦੇ ਹੋ ਤੁਸੀਂ, ਸ਼ੇਪ ਬਿਹਤਰੀਨ ਸ਼ੇਪ ਹੈ, ਠੀਕ ਹੋ ਗਿਆ। ਹੁਣ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ, ਇਸ ਤੋਂ ਪਹਿਲੇ ਮੇਰਾ ਖਿਆਲ ਹੈ ਕਿ ਤੁਸੀਂ ਉਹ ਚੀਜ਼ ਨੂੰ ਨਹੀਂ ਦੇਖਿਆ, ਅਤੇ ਕਾਲਰ ਦੇ ਮੁਤਲਕ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਸਾਂ ਕਿ ਤੁਹਾਨੂੰ ਦੱਸਣਾ ਚਾਹੁੰਦਾ ਸਾਂ ਕਿ ਕਾਲਰ ਅੱਛੀ ਕੁਆਲਿਟੀ ਦਾ ਤੁਸੀਂ ਅਗਰ ਮਹਿੰਗਾ ਲੈਂਦੇ ਹੋ। ਜੀ ਦੋਸਤੋ, ਮੇਰਾ ਕਹਿਣ ਦਾ ਮਕਸਦ ਇਹ ਸੀ ਕਿ ਮੈਂ ਤੁਹਾਨੂੰ ਇੱਕ ਅੱਛੀ ਕੁਆਲਿਟੀ ਦਾ ਕਾਲਰ, ਸਸਤਾ ਅਤੇ ਅੱਛੀ ਕੁਆਲਿਟੀ ਦਾ ਕਾਲਰ ਦੱਸਾਂ, ਤਾਂ ਕਿ ਤੁਹਾਨੂੰ ਉਹਦੀ ਪਹਿਚਾਣ ਹੋ ਜਾਏ ਕਿ ਯਾਰ ਇਹ ਸਾਹਿਬ ਨੇ, ਜਿਸ ਤਰ੍ਹਾਂ ਕਿ ਯੂਟਿਊਬ ਦੀ ਦੁਨੀਆ ਦੇ ਵਿੱਚ ਅਲਹਮਦੁਲਿਲਾ ਤੁਹਾਡੀਆਂ ਦੁਆਵਾਂ ਦੇ ਨਾਲ ਮੇਰੀ ਇੱਜ਼ਤ ਤੋਂ ਅੱਲਾ ਪਾਕ ਨੇ ਇੰਨਾ ਇਜ਼ਾਫਾ ਕੀਤਾ, ਮੇਰੇ ਪੈਟਰਨਾਂ ਦੇ ਵਿੱਚ ਮਾਲਕ ਕਾਇਨਾਤ ਨੇ ਤੁਹਾਡੀਆਂ ਦੁਆਵਾਂ ਦੇ ਸਦਕੇ ਮੈਨੂੰ ਬੁਲੰਦੀਆਂ 'ਤੇ ਲਗਾ ਗਏ ਨੇ। ਅਤੇ ਕਾਲਰ, ਬੈਨ, ਬੁਕਰਮ, ਇਹ ਵੀ ਅੱਛੀ ਚੀਜ਼ ਤੁਹਾਡੀ ਦੁਕਾਨ ਤੱਕ ਪਹੁੰਚਾਉਣਾ ਮੇਰਾ ਫਰਜ਼ ਸੀ, ਅੱਛਾ ਬ੍ਰਾਂਡ ਦੱਸਣਾ ਤਾਂ ਮੇਰਾ ਕੰਮ ਸੀ, ਅੱਗੋਂ ਤੁਸੀਂ ਆਪ ਸਮਝਦਾਰ ਜੇ। ਆਹ ਦੇਖੋ, ਆਹ ਮੈਂ ਇੱਕ ਕਾਲਰ ਕੱਢਣ ਲੱਗਾ, ਆਹ ਦੇਖੋ ਮੈਂ ਇੱਕ ਕਾਲਰ ਕੱਢਿਆ ਜੀ, ਕੈਪਰੀ ਦਾ ਮੈਂ ਕਾਲਰ ਕੱਢਿਆ, ਠੀਕ ਹੈ। ਆਹ ਮੈਂ ਕੈਪਰੀ ਦਾ ਕਾਲਰ ਕੱਢਿਆ ਜੀ ਦੋਸਤੋ, ਇਹ ਕੈਪਰੀ ਦਾ ਕਾਲਰ ਹੈ ਜੀ, ਅੱਛੀ ਕੁਆਲਿਟੀ ਦਾ ਮਾਸ਼ਾਅੱਲਾ, ਘੱਟ ਰੇਟ ਅਤੇ ਬਿਹਤਰੀਨ ਕੁਆਲਿਟੀ, ਇਹਦੀ ਸ਼ੇਪ ਹਰ ਚੀਜ਼ ਬਾ ਕਮਾਲ ਹੈ। ਇਹਦੇ 'ਚ ਕੀ ਖੂਬੀ ਹੈ ਕਿ ਮੈਂ ਕਿਉਂ ਇਸਤੇਮਾਲ ਕਰਨਾ ਸਾਂ, ਮੈਂ ਇਹ ਕਾਲਰਾਂ ਨੂੰ ਕਿਉਂ ਪਸੰਦ ਕਰਨਾ, ਕਿਉਂਕਿ ਜਿਹੜੇ ਬ੍ਰਾਂਡਡ ਨੇ ਨਾ ਉਹ ਇਹ ਚੀਜ਼ਾਂ ਇਸਤੇਮਾਲ ਕਰਦੇ ਨੇ, ਅਦਰਵਾਈਜ਼ ਜਿਹੜੇ ਸਾਡੇ ਨਵੇਂ ਅੱਜ ਕੱਲ੍ਹ ਸਿੱਖਣ ਵਾਲੇ ਬੱਚੇ ਨੇ ਜਾਂ ਦੂਸਰੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਮੈਂ ਤੁਹਾਨੂੰ ਪਹਿਲੇ ਮਿਸਾਲ ਦਿੱਤੀ ਸੀ ਕਿ ਅਗਰ ਬਿਲਡਿੰਗ ਦੀਆਂ ਨੀਹਾਂ ਮਜ਼ਬੂਤ ਨੇ ਅਤੇ ਉਹਦੇ 'ਤੇ ਤੁਸੀਂ ਜਿੱਡੀ ਮਰਜ਼ੀ ਇਮਾਰਤ ਖੜ੍ਹੀ ਕਰ ਸਕਦੇ ਹੋ, ਅਗਰ ਤੁਹਾਡਾ ਬੈਨ ਮਜ਼ਬੂਤ ਥੱਲੇ ਖੜ੍ਹਾ ਹੈ ਨਾ
ਤੇ ਤੁਸੀਂ ਕਾਲਰ ਤੇ ਹਲਕਾ ਵੀ ਉੱਤੇ ਲੱਗਾ ਨਾ ਤੇ ਉਹ ਕਾਲਰ ਖਰਾਬ ਨਹੀਂ ਹੋ ਸਕਦਾ ਕਿਉਂਕਿ ਉਹਨੇ ਡੰਡੇ ਦੀ ਤਰ੍ਹਾਂ ਉਹਨੂੰ ਖੜਾ ਕੀਤਾ ਹੋਇਆ। ਆਹ ਵੇਖੋ ਇਹ ਦੋ ਪੱਲੇ, ਹਰ ਬੰਦੇ ਨੂੰ ਪਤਾ ਕਿ ਦੋ ਪੱਲੇ ਹੁੰਦੇ ਨੇ, ਠੀਕ ਹੈ। ਹਰ ਬੰਦੇ ਨੂੰ ਪਤਾ ਕਿ ਆਹ ਬੈਨ ਇੱਕ ਹੁੰਦਾ, ਸਿੰਗਲ ਹੁੰਦਾ। ਇਹ ਬੰਦਿਆਂ ਨੂੰ, ਹਰ ਬੰਦੇ ਨੂੰ ਪਤਾ ਕਿ ਇੱਕ ਨਾਲ ਸਿੰਗਲ ਇੱਕ ਇਹ ਪੀਸ ਆਉਂਦਾ, ਲੇਕਿਨ ਮੈਂ ਉਹਨਾਂ ਕੋਲੋਂ ਇਹ ਡਬਲ ਪੀਸ ਕਿਉਂ, ਕਿਸ ਵਜ੍ਹਾ ਤੋਂ ਇਹ ਡਬਲ ਪੀਸ ਕਰਵਾਇਆ, ਕਿਸ ਵਜ੍ਹਾ ਤੋਂ ਇਹ ਡਬਲ ਪੀਸ ਹੈ। ਬੈਨ ਇਹਦਾ ਹਾਰਡ ਹੋ ਜਾਏਗਾ, ਜਦੋਂ ਇਹਦਾ ਬੈਨ ਹਾਰਡ ਹੋਏਗਾ ਤਾਂ ਤੁਹਾਡਾ ਕਾਲਰ ਇਸੇ ਤਰ੍ਹਾਂ ਇਸ ਤਰ੍ਹਾਂ ਜਿੰਨੀ ਵਾਰੀ ਮਰਜ਼ੀ ਤੁਸੀਂ ਪੁਰਾਣਾ ਸੂਟ ਹੋਵੇ ਇੰਝ ਗੁਲਾਈ 'ਚ ਬੈਠੇਗਾ, ਉਹ ਕਾਲਰ ਤੁਹਾਡਾ ਇੰਝ ਕਰਕੇ ਨਹੀਂ ਖੁੱਲ੍ਹੇਗਾ, ਇੰਝ ਕਰਕੇ ਕਦੀ ਨਹੀਂ ਖੁੱਲ੍ਹੇਗਾ, ਇੰਝ ਗੁਲਾਈ 'ਚ ਹੀ ਬੈਠੇਗਾ ਕਿਉਂਕਿ ਅੰਦਰ ਉਹਦੇ ਮਜ਼ਬੂਤੀ ਆ ਗਈ ਹੈ। ਇਸ ਵਾਸਤੇ ਇਹ ਦੋ ਪੱਲੇ ਅਸੀਂ ਕਟਿੰਗ ਕਰਵਾਏ ਨੇ, ਦੋ ਪੱਲੇ। ਇਹ ਸਿਰਫ ਤੁਹਾਨੂੰ ਇਹਨਾਂ ਦੇ ਕੋਲੋਂ ਹੀ ਦੋ ਪੱਲੇ ਮਿਲਣੇ ਨੇ, ਇਹਨਾਂ ਬ੍ਰਾਂਡਾਂ 'ਚੋਂ ਹੀ, ਅਦਰਵਾਈਜ਼ ਤੁਹਾਨੂੰ ਕਿਤੋਂ ਨਹੀਂ ਮਿਲਣੇ। ਆਹ ਮੈਂ ਕੈਪਰੀ ਦਾ ਖੋਲਿਆ ਸੀ, ਆਹ ਹੁਣ ਮੈਂ ਤੁਹਾਨੂੰ ਦੂਸਰਾ ਸਟੈਨਫੋਰਡ, ਸਟੈਨਫੋਰਡ ਤੁਹਾਨੂੰ ਪਤਾ ਕਿ ਪਿੰਡੀ, ਪਿਸ਼ਾਵਰ ਜਾਂ ਕਰਾਚੀ ਤੋਂ ਹੀ ਮਿਲਦਾ, ਅਦਰਵਾਈਜ਼ ਨਹੀਂ ਮਿਲਦਾ ਕਿਉਂਕਿ ਇੰਨਾ ਅੱਛਾ ਬੁਕਰਮ ਹੈ। ਤੁਹਾਨੂੰ ਇਹ ਵੀ ਮਿਲੇਗਾ, ਇਹ ਦੇਖੋ ਇੰਨਾ ਮਹਿੰਗਾ ਬੁਕਰਮ ਹੋਣ ਦੇ ਬਾਵਜੂਦ, ਇਹ ਦੇਖੋ ਦੋ ਪੱਲੇ, ਇਹ ਉਹ ਪੱਲਾ ਜਿਹੜਾ ਆਮ ਹੁੰਦਾ, ਇਹ ਆਮ ਬੈਨ, ਉਹ ਆਮ ਕਾਲਰ ਹੋ ਗਿਆ। ਆਮ ਕਾਲਰ ਦੇ ਨਾਲ ਇਹ ਚੀਜ਼ਾਂ ਆਉਂਦੀਆਂ ਨੇ, ਬੋਨਾਂ ਆਉਂਦੀਆਂ ਨੇ। ਅਸੀਂ ਨਾਲ ਇਹ ਪੀਸ ਵੀ ਮਹਿੰਗੇ ਬੁਕਰਮ ਦੀ ਹੋਣ ਦੇ ਬਾਵਜੂਦ ਵੀ ਅਸੀਂ ਇਹ ਨਾਲ ਦੋ ਪੱਲੇ ਨੇ। ਇਸ ਬ੍ਰਾਂਡ ਦਾ, ਇਸ ਕੰਪਨੀ ਦਾ ਦੇਖੋ ਕੀ ਕਮਾਲ ਹੈ ਕਿ ਉਹ ਆਪਣੇ ਬ੍ਰਾਂਡ ਨੂੰ, ਆਪਣੇ ਕੰਮ ਨੂੰ ਇਬਾਦਤ ਸਮਝ ਕੇ ਕਰਦੇ ਨੇ ਔਰ ਬਿਹਤਰੀਨ ਕੁਆਲਿਟੀ ਦਿੰਦੇ ਨੇ, ਬਿਹਤਰੀਨ ਕੁਆਲਿਟੀ। ਅਗਰ ਤੁਸੀਂ ਇਹ ਚੀਜ਼ਾਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਧੋਖੇਬਾਜ਼ ਅਤੇ ਫਰੇਬੀਆਂ ਦੇ ਵਿੱਚ ਨਹੀਂ ਆਉਣਾ ਕਿ ਜੀ ਮੈਂ ਤੁਹਾਨੂੰ ਸੁਪਰ ਮਦੀਨਾ ਦਾ ਦੇਣ ਡਿਆਂ, ਜੀ ਮੈਂ ਤੁਹਾਨੂੰ ਉਹ ਦੇਣ ਡਿਆਂ, ਜੀ ਮੈਂ ਤੁਹਾਨੂੰ ਉਹ ਦੇਣ ਡਿਆਂ। ਲੁੱਟਣ ਵਾਲਿਆਂ ਕੋਲੋਂ ਬਚਣਾ ਕਿਉਂਕਿ ਉਹਨਾਂ ਕੋਲ ਇਹ ਚੀਜ਼ਾਂ ਨਹੀਂ, ਉਹਨਾਂ ਨੂੰ ਤਾਂ ਖੁਦ ਨਹੀਂ ਪਤਾ ਇਹ ਚੀਜ਼ਾਂ ਦਾ ਕਿ ਕੀ ਨੇ ਅਤੇ ਕੀ ਨਹੀਂ। ਕਾਲਰ ਦੀ ਨਸ਼ੋਨੁਮਾ ਕਿੱਥੋਂ ਸ਼ੁਰੂ ਹੁੰਦੀ ਹੈ? ਆਹ ਦੇਖੋ ਜੀ, ਆਹ ਬ੍ਰਾਂਡ ਮੈਂ ਖੋਲ੍ਹਿਆ, ਇਹ ਬ੍ਰਾਂਡ ਦੇ ਵਿੱਚ ਵੀ ਉਹੀ ਦੋ ਪੱਲੇ ਨੇ। ਇਸ ਕੰਪਨੀ ਦੇ ਨਾਲ ਤੁਸੀਂ ਅਟੈਚ ਹੋ ਜਾਓ, ਠੀਕ ਹੈ। ਤੁਸੀਂ ਮੇਰੇ ਕੋਲੋਂ ਜਿੰਨਾ ਮਰਜ਼ੀ ਔਨਲਾਈਨ ਮੰਗਵਾਓ, ਚਾਹੇ ਦਰਜਨ ਮੰਗਵਾਓ, ਚਾਹੇ 50 ਦਰਜਨ ਮੰਗਵਾਓ ਅਤੇ ਚਾਹੇ 1000 ਦਰਜਨ ਮੰਗਵਾਓ, ਤੁਹਾਨੂੰ ਮਿਲੇਗਾ। ਆਹ ਦੇਖੋ ਜਿਹੜਾ ਤੁਸੀਂ ਕਾਲਰ ਖੋਲ੍ਹੋਗੇ, ਜਿਹੜਾ ਕਾਲਰ ਖੋਲ੍ਹੋਗੇ ਉਹਦੇ ਵਿੱਚ ਉਹ ਤੁਹਾਨੂੰ ਦੋ ਨਜ਼ਰ ਆਉਣਗੇ ਕਿਉਂਕਿ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਕਾਲਰ ਦੇ ਵਾਸਤੇ ਬਿਹਤਰੀਨ ਨੇ। ਇਹ ਬ੍ਰਾਂਡ ਦੇ ਵਿੱਚ ਕਾਲਰ ਅਰੇਬ ਕਟਵਾਇਆ ਗਿਆ, ਇਹ ਅਸੀਂ ਅਰੇਬ ਕਟਵਾਇਆ। ਆਹ ਦੇਖ ਸਕਦੇ ਹੋ ਤੁਸੀਂ, ਕਾਲਰ ਅਰੇਬ ਕਟਵਾਇਆ ਬੁਕਰਮ ਦਾ। ਕਿਉਂ ਕਟਵਾਇਆ? ਕਿ ਕਦੀ ਕਾਲਰ ਦੀ ਨੋਕ ਇਸ ਤਰ੍ਹਾਂ ਨਹੀਂ ਹੋ ਸਕਦੀ, ਅਰੇਬ ਕਾਲਰ ਦੀ ਕਦੀ ਨੋਕ ਇਸ ਤਰ੍ਹਾਂ ਨਹੀਂ ਹੋਏਗੀ, ਉੱਤੇ ਚੜੇਗੀ, ਠੀਕ ਹੈ। ਇਹ ਆਪਣੀ ਜਗ੍ਹਾ 'ਤੇ ਖੜ੍ਹਾ ਹੋਏਗਾ ਕਿਉਂਕਿ ਅਸੀਂ ਦੋ ਪੱਲੇ ਥੱਲੇ ਉਹਦੀ ਆਕੜ ਬਰਕਰਾਰ ਕਰ ਦਿੱਤੀ। ਡੰਡਾ ਜਦੋਂ ਗੱਢ ਦਈਏ ਨਾ ਜ਼ਮੀਨ ਦੇ ਵਿੱਚ ਤਾਂ ਉਹ ਸਿੱਧਾ ਹੀ ਰਹਿੰਦਾ, ਇਸ ਵਾਸਤੇ ਅਸੀਂ ਇਹ ਡੰਡਾ ਗੱਢ ਦਿੱਤਾ। ਇਹ ਦੋ ਪੱਲੇ ਲਵਾ ਕੇ ਕਾਲਰ ਅਸੀਂ ਉਹਨੂੰ ਕੀ ਨਾ ਆਪਣਾ, ਇਹ ਜਦੋਂ ਉਹਦੇ 'ਤੇ ਲੱਗੇਗਾ ਤਾਂ ਉਹ ਕਹੇਗਾ ਨਹੀਂ ਬਈ ਹਿੱਲਣ ਨਹੀਂ ਦੇਣਾ ਤੈਨੂੰ ਅਸੀਂ, ਠੀਕ ਹੈ। ਕੋਈ ਐਸਾ ਬ੍ਰਾਂਡ ਨਹੀਂ ਹੈਗਾ, ਕੋਈ ਐਸਾ ਕਾਲਰ ਨਹੀਂ ਹੈਗਾ ਇਹ ਮਾਲਕਾਂ ਦਾ, ਕਿਉਂਕਿ ਉਹ ਕਹਿੰਦੇ ਨੇ ਕਿ ਦਰਜ਼ੀ ਦੀ ਦਹਲੀਜ਼ ਤੱਕ ਇਹ ਸਮਾਨ ਪਹੁੰਚਣਾ ਚਾਹੀਦਾ, ਸਾਡੀ ਪ੍ਰੋਫਿਟ
ਜਾਂ ਸਾਡਾ ਉਹ ਨਹੀਂ ਬਲਕਿ ਸਾਡਾ ਬ੍ਰਾਂਡ ਹਰ ਇੱਕ ਦਰਜ਼ੀ ਦੀ ਦੁਕਾਨ ਤੱਕ ਪਹੁੰਚਣਾ ਚਾਹੀਦਾ ਅਤੇ ਇਨਸ਼ਾਅੱਲਾ ਅੱਲਾ ਦੇ ਹੁਕਮ ਦੇ ਨਾਲ ਅਸੀਂ ਇਹ ਬ੍ਰਾਂਡ ਨੂੰ ਪਾਕਿਸਤਾਨ ਦੇ ਹਰ ਉਹ ਕੋਨੇ 'ਚ ਪਹੁੰਚਾਵਾਂਗੇ ਬਲਕਿ ਬਰੂਨੇ ਮੁਲਕ ਵੀ ਪਹੁੰਚਾਵਾਂਗੇ ਔਰ ਦੱਸਾਂਗੇ ਅਸੀਂ ਕਿ ਵਾਕਈ ਹਾਜੀ ਨਈਮ ਜਿਹੜੀ ਚੀਜ਼ ਨੂੰ ਵੀ ਅੱਲਾ ਪਾਕ ਦੇ ਕਰਮ ਦੇ ਨਾਲ ਤੁਹਾਡੀਆਂ ਦੁਆਵਾਂ ਦੇ ਸਦਕੇ ਨਾਲ ਹੱਥ ਪਾਇਆ ਅਤੇ ਅੱਲਾ ਪਾਕ ਨੇ ਉਹਨੂੰ ਬੁਲੰਦੀਆਂ ਤੱਕ ਪਹੁੰਚਾਇਆ। ਕਿਉਂਕਿ ਮੈਂ ਸੱਚਾ ਅਤੇ ਸੁੱਚਾ ਕੰਮ ਕਰਨਾ ਵਾਂ ਅਤੇ ਸਾਰਿਆਂ ਨੂੰ ਪਤਾ ਯੂਟਿਊਬ ਦੇ ਉੱਤੇ ਜਿਹੜੀ ਮੈਂ ਸ਼ੈਅ ਲੈ ਕੇ ਆਉਂਦਾ ਉਹ ਦੂਸਰਿਆਂ ਦੇ ਨਾਲੋਂ ਅਨੋਖੀ ਅਤੇ ਮੁਨਫਰਿਦ ਹੁੰਦੀ ਹੈ। ਉਹਦੀ ਕੀ ਵਜ੍ਹਾ ਕਿ ਮੈਂ ਹਰ ਇੱਕ ਚੀਜ਼ ਨੂੰ ਅਲਹਮਦੁਲਿਲਾ ਤੁਹਾਡੀਆਂ ਦੁਆਵਾਂ ਦੇ ਨਾਲ ਸਮਝਣਾ। ਇਹ ਕਾਲਰ ਸੂਟ ਮੈਂ ਤੁਹਾਡੇ ਸਾਹਮਣੇ ਮੈਂ ਪਾਇਆ ਹੋਇਆ, ਇਹ ਵੇਖ ਸਕਦੇ ਹੋ ਇਹੋ ਹੀ ਉਹ ਕਾਲਰ ਲੱਗਾ। ਕੁਛ ਦੋਸਤਾਂ ਦਾ ਕੀ ਮਸਲਾ ਹੁੰਦਾ ਹੈ ਕਿ ਇੱਥੋਂ ਪੱਟੀ ਉਹਨਾਂ ਦੀ ਇੰਜ ਕਰਕੇ ਉੱਠ ਜਾਂਦੀ ਹੈ, ਉੱਠ ਜਾਂਦੀ ਹੈ। ਨਕਸ਼ਾ ਅਤੇ ਦੋ ਨੰਬਰ ਮਟੀਰੀਅਲ ਜਦੋਂ ਲੱਗਦਾ ਉਹ ਸੂਟ ਦਾ ਬੇੜਾ ਗਰਕ ਕਰ ਜਾਂਦਾ, ਚਾਹੇ ਉਹ 10,000 ਦਾ ਸੂਟ ਹੋਵੇ। ਆਹ ਦੇਖ ਸਕਦੇ ਹੋ ਪੱਟੀ, ਕਿਉਂਕਿ ਇਹਨਾਂ ਦਾ ਹੀ ਬੁਕਰਮ ਇਸਤੇਮਾਲ ਹੋਇਆ, ਹਰ ਚੀਜ਼ ਇਹਨਾਂ ਨੇ ਇਸਤੇਮਾਲ ਹੋਈ ਹੈ। ਅਤੇ ਆਹ ਦੇਖ ਸਕਦੇ ਹੋ ਮੈਂ ਤੁਹਾਡੇ ਸਾਹਮਣੇ ਹਰ ਚੀਜ਼ ਪਾਈ ਹੋਈ ਹੈ, ਕੋਈ ਐਸਾ ਕਾਲਰ ਨਹੀਂ। ਮੈਂ ਸਾਰੇ ਬ੍ਰਾਂਡ ਤੁਹਾਨੂੰ ਦਿਖਾ ਦਿੱਤੇ ਨੇ, ਇਹ ਦੇਖੋ ਇਹ ਬ੍ਰਾਂਡ ਦਾ ਅਗਰ ਅਸੀਂ ਕੱਢਦੇ ਹਾਂ ਕਾਲਰ ਤਾਂ ਇਹਦੇ ਵੀ 3 ਪੱਲੇ, ਇਹਦੇ ਵੀ ਆਹ ਦੇਖ ਸਕਦੇ ਹੋ ਕਿ ਆਹ 2 ਪੱਲੇ ਹੈ, ਇੱਕ ਬੈਨ 3 ਅਤੇ ਇਹ 2 5। ਇਹ 5 ਪੀਸਾਂ ਵਾਲਾ ਜਿਹੜਾ ਪੀਸ ਤੁਹਾਨੂੰ ਮਿਲਣਾ ਇਹ ਤੁਹਾਨੂੰ ਕਿਤੋਂ ਹੋਰ ਨਹੀਂ ਮਿਲਣਾ, ਇਹ ਸਿਰਫ ਤੁਹਾਨੂੰ ਹਾਜੀ ਨਈਮ ਕੋ ਮਿਲਣਾ ਜਾਂ ਜਿਨ੍ਹਾਂ ਨੇ ਅੱਲਾ ਪਾਕ ਨੇ ਜਿਨ੍ਹਾਂ ਨੂੰ ਤੌਫੀਕ ਦਿੱਤੀ ਹੈ ਕਿ ਜਿਨ੍ਹਾਂ ਨੇ ਇਹ ਬਣਾਇਆ ਜਾਂ ਉਹਨਾਂ ਕੋਲੋਂ ਮਿਲਣਾ। ਅਤੇ ਇਸ ਵਾਸਤੇ ਅਗਰ ਤੁਹਾਨੂੰ ਇਹ ਮੇਰਾ ਮੈਂ ਜਿਹੜਾ ਮਟੀਰੀਅਲ ਤੁਹਾਨੂੰ ਇਹ ਦਿਖਾਇਆ ਅਗਰ ਅੱਛਾ ਲੱਗਾ, ਅਗਰ ਮੈਨੇ ਅੱਜ ਤੱਕ ਮੈਂ ਤੁਹਾਨੂੰ ਕੋਈ ਅੱਛੀ ਪ੍ਰੋਡਕਟ, ਅੱਛੀ ਤੁਹਾਨੂੰ ਕੋਈ ਤਰਬੀਅਤ ਜਾਂ ਅੱਛਾ ਕੋਈ ਤੁਹਾਨੂੰ ਫਾਰਮੂਲੇ ਜਾਂ ਅੱਛੀ ਕਟਿੰਗ ਜਾਂ ਸਿਲਾਈ ਦੇ ਮੁਤਲਕ ਜਾਂ ਮੈਂ ਤੁਹਾਨੂੰ ਪੈਟਰਨ ਜਿੰਨੇ ਵੀ ਬਣਾਏ ਨੇ ਅਗਰ ਉਹ ਸਮਝਦੇ ਹੋ ਕਿ ਉਹ ਅੱਛੇ ਅਤੇ 100% ਉਹਨਾਂ ਦਾ ਰਿਜ਼ਲਟ ਹੈ ਅਤੇ ਅਲਹਮਦੁਲਿਲਾ, ਫਿਰ ਇਹ ਵੀ ਸਮਝ ਲੈਣਾ ਕਿ ਹਾਜੀ ਸਾਹਿਬ ਜੋ ਅੱਜ ਤੁਹਾਨੂੰ ਇਹ ਬੁਕਰਮ ਔਰ ਕਾਲਰ ਬੈਨ ਬੁਕਰਮ ਹਰ ਚੀਜ਼ ਦਿਖਾਈ ਹੈ ਇਹ 100% ਗਰੰਟੀ ਵਾਲੀ ਹੈ। ਇਨਸ਼ਾਅੱਲਾ ਤੁਸੀਂ ਇਹਦਾ ਆਰਡਰ ਦੇਣਾ, ਅਸੀਂ ਤੁਹਾਡੇ ਤੱਕ ਪਹੁੰਚਾ ਦੇਣਾ, ਛੋਟੇ ਤੋਂ ਛੋਟੀ ਦੁਕਾਨ 'ਤੇ ਵੱਡੀ ਤੋਂ ਵੱਡੀ ਦੁਕਾਨ 'ਤੇ, ਚਾਹੇ 1 ਦਰਜਨ ਮੰਗਵਾਓ ਚਾਹੇ 5,000 ਦਰਜਨ ਮੰਗਵਾਓ, ਇਹ ਨਹੀਂ ਹੋਏਗਾ ਕਿ ਹਜੇ ਸਾਡੇ ਕੋਲ ਮਾਲ ਨਹੀਂ ਹੈਗਾ। ਅਲਹਮਦੁਲਿਲਾ ਹਰ ਕਿਸਮ ਦਾ ਬੁਕਰਮ ਜਿਹੜਾ ਤੁਹਾਨੂੰ ਪਾਕਿਸਤਾਨ 'ਚ ਕਿਸੇ ਕੋਲੋਂ ਨਹੀਂ ਮਿਲੇਗਾ ਇਹ ਕੰਪਨੀ ਵਾਲੇ ਤੁਹਾਨੂੰ ਉਹ ਪ੍ਰੋਵਾਈਡ ਕਰਕੇ ਦੇਣਗੇ, ਚਾਹੇ ਉਹ ਸਟੈਨਫੋਰ ਹੈ, ਚਾਹੇ ਉਹ ਸੁਪਰ ਮਾਸਟਰ ਹੈ, ਚਾਹੇ ਉਹ ਰੂਜ ਹੈ, ਕਿਸੇ ਵੀ ਕੰਪਨੀ ਦਾ ਬੁਕਰਮ ਹੈ, ਓਰੀਜਨਲ ਤੁਹਾਨੂੰ ਜਰਮਨ ਦਾ ਬੁਕਰਮ ਮਿਲੇਗਾ, ਓਰੀਜਨਲ ਜਰਮਨ ਦਾ। ਇਹ ਨਹੀਂ ਅਸੀਂ ਕਰਾਂਗੇ ਕਿ ਚਾਈਨਾ ਦੇ ਬੁਕਰਮ ਨੂੰ ਅਸੀਂ ਓਰੀਜਨਲ ਜਰਮਨ ਦਾ ਬਣਾ ਕੇ ਵੇਚੀਏ, ਕਿਉਂਕਿ ਹਾਜੀ ਨਈਮ ਦਾ ਸ਼ੇਵਾ ਨਹੀਂ। ਤੁਹਾਨੂੰ ਇਸ ਗੱਲ ਦਾ ਪਤਾ ਔਰ ਇਲਮ ਹੈ ਕਿ ਮੈਂ ਜਿਹੜੀ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਅਲਹਮਦੁਲਿਲਾ ਅੱਲਾ ਦੇ ਕਰਮ ਦੇ ਨਾਲ ਤੁਹਾਡੀਆਂ ਦੁਆਵਾਂ ਦੇ ਸਦਕੇ ਦੇ ਨਾਲ ਉਹ 100% ਗਰੰਟੀ ਵਾਲੀ ਹੁੰਦੀ ਹੈ। ਇਨਸ਼ਾਅੱਲਾ ਧੋਖੇਬਾਜ਼ਾਂ ਤੋਂ ਬਚ ਜਾਣਾ, ਬਸ ਮੇਰਾ ਤੁਹਾਨੂੰ ਇਹੀ ਕਹਿਣਾ ਕਿ ਧੋਖੇਬਾਜ਼ਾਂ ਤੋਂ ਬਚ ਜਾਣਾ ਕਿ ਜੀ ਅਸੀਂ ਸੁਪਰ ਓਮ ਬਣਾਇਆ ਜੀ, ਅਸੀਂ ਉਹਦੇ ਮਸ਼ਵਰੇ ਨਾਲ ਬਣਾਇਆ, ਕੋਈ ਮਸ਼ਵਰੇ ਨਹੀਂ। ਮੈਂ ਨਹੀਂ ਕਹਿੰਦਾ ਕਿ ਮੇਰੇ ਮਸ਼ਵਰੇ ਨਾਲ ਉਹਨਾਂ ਨੇ ਇਹ ਬਣਾਇਆ, ਠੀਕ ਹੈ, ਲੇਕਿਨ ਇਹ ਬ੍ਰਾਂਡਡ ਚੀਜ਼ਾਂ ਨੇ, ਬਹੁਤ ਕਮਾਲ ਦੀਆਂ ਨੇ। ਮੇਰੀ ਉਹਨਾਂ ਦੇ ਨਾਲ ਇਹ ਗੱਲ ਹੋਈ ਸੀ ਕਿ ਜੀ ਮੈਂ ਤੁਹਾਨੂੰ ਅਗਰ ਆਪਣੇ ਪੈਟਰਨ ਕੱਟ ਕੇ ਦਿਆਂ, ਮੈਂ ਅਗਰ ਆਪਣੇ ਪੈਟਰਨ ਤੁਹਾਨੂੰ ਕੱਟ ਕੇ ਦਿਆਂ ਤਾਂ ਤੁਸੀਂ ਉਹਦੇ ਮੁਤਲਕ ਬਣਾਓਗੇ, ਮੈਂ ਆਪਣੇ ਦਰਜ਼ੀ ਬਾਈਆਂ ਵਾਸਤੇ ਫਾਇਦਾ ਕਰਨਾ ਚਾਹੁੰਦਾ,
ਕਿ ਉਹਨਾਂ ਨੂੰ ਛੰਡ ਹੀ ਨਾ ਕਰਨਾ ਪਵੇ। ਉਹਨਾਂ ਨੇ ਕਿਹਾ ਜੀ ਤੁਹਾਡੀ ਇਹ ਸੋਚ ਕਿ ਆਪਣੇ ਦੂਸਰੇ ਭਰਾਵਾਂ ਵਾਸਤੇ ਬਿਹਤਰ ਹੈ ਸੋਚ ਹੈ, ਅਤੇ ਅਸੀਂ ਤੁਹਾਨੂੰ ਉਹ ਚੀਜ਼ ਜਿਹੜੀ ਤੁਸੀਂ ਕਹੋਗੇ ਅਸੀਂ ਕੱਟ ਕੇ ਦੇਵਾਂਗੇ। ਅਤੇ ਇੱਕ ਇੱਕ ਦਫ਼ਾ ਜ਼ਰੂਰ ਅਜ਼ਮਾਉਣਾ, ਕਿਉਂਕਿ ਮੇਰਾ ਕੰਮ ਹੈ ਤੁਹਾਡੀ ਦਹਲੀਜ਼ ਤੱਕ ਪਹੁੰਚਾਉਣਾ, ਅੱਗੇ ਤੁਹਾਡਾ ਕੰਮ ਹੈ ਇਹਦਾ ਰਿਜ਼ਲਟ ਲੈਣਾ, ਉਸ ਤੋਂ ਬਾਅਦ ਫੈਸਲਾ ਕਰਨਾ ਕਿ ਤੁਸੀਂ ਧੋਖੇਬਾਜ਼ਾਂ ਕੋਲ ਜਾਣਾ ਜਾਂ ਅਸਲੀ ਚੀਜ਼ ਲੈਣੀ ਹੈ। ਦੁਆਵਾਂ 'ਚ ਮੈਨੂੰ ਯਾਦ ਰੱਖਿਓ। ਇਨਸ਼ਾਅੱਲਾ ਮਿਲਨੇ ਆ ਇੱਕ ਨਈ ਵੀਡੀਓ ਦੇ ਨਾਲ, ਫਿਰ ਇਸ ਤੋਂ ਬਾਅਦ ਤੁਹਾਨੂੰ ਪੈਟਰਨਾਂ ਦੀ ਵਾਰ ਦਿਖਾਵਾਂਗੇ ਕਿ ਜਿਹੜੇ ਤੁਹਾਡੇ ਫਾਇਦੇਮੰਦ ਅਸੀਂ ਬਣਾਏ ਨੇ। ਦੁਆਵਾਂ 'ਚ ਯਾਦ ਰੱਖਿਓ, ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਵਿਖਾਈਆਂ ਚੰਗੀਆਂ ਲੱਗਣ, ਅਤੇ ਲਾਇਕ ਔਰ ਸ਼ੇਅਰ ਕਰ ਦੇਣਾ, ਕਮੈਂਟਸ ਦੱਸਣਾ ਕਿ ਅੱਜ ਤੱਕ ਮੈਂ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਵਾਂ, ਜਿਹੜੀਆਂ ਚੀਜ਼ਾਂ ਤੁਹਾਡੇ ਵਾਸਤੇ ਬਣਾ ਰਿਹਾ ਵਾਂ, ਉਹ ਅੱਛੀਆਂ ਨੇ ਜਾਂ ਨਹੀਂ ਅੱਛੀਆਂ। ਤੁਸੀਂ ਅਗਰ ਕਹੋਗੇ ਨਹੀਂ ਅੱਛੀਆਂ ਤਾਂ ਮੈਂ ਕਦੀ ਬੁਰਾ ਨਹੀਂ ਮਹਿਸੂਸ ਕੀਤਾ, ਬਲਕਿ ਤੁਸੀਂ ਤਨਕੀਦ ਕਰਦੇ ਹੋ ਅਤੇ ਮੈਂ ਉਹ 'ਤੇ ਤਹਿਕੀਕ ਕਰਨਾ। ਦੁਆਵਾਂ 'ਚ ਯਾਦ ਰੱਖੋ। ਅਸਲਾਮ ਅਲੈਕੁਮ ਵਰਹਮਤੁਲਾਹੀ ਵਬਰਕਾਤੁਹ।